ਸੱਜਣੋ ਤੇ ਮਿੱਤਰੋ, ਤੁਸੀਂ ਨਿੱਕਿਆਂ ਹੁੰਦਿਆਂ ਇਹ ਉਰਦੂ ਕਹਾਣੀ ਜ਼ਰੂਰ ਪੜ੍ਹੀ ਹੋਵੇਗੀ, ਸੋਇਆ ਹੁਆ ਮਹਿਲ। ਇਸ ਮਹਿਲ ਵਿੱਚ ਹਰ ਕੋਈ ਸੁੱਤਾ ਨਜ਼ਰ ਆਉਂਦਾ ਹੈ। ਲੇਕਿਨ ਅੱਜ ਮੈਂ ਤੁਹਾਨੂੰ ਇਹ ਕਹਾਣੀ ਸੁਣਾਉਣ ਨਹੀਂ ਜਾ ਰਿਹਾ, ਲੇਕਿਨ ਤੁਹਾਨੂੰ ਇੱਕ ਨਿਵੇਕਲੇ ਤੇ ਵੱਖਰੀ ਤਰਜ਼ ਦੇ ਮਹਿਲ ਦੀ ਸੈਰ ਕਰਵਾਉਣ ਜ਼ਰੂਰ ਜਾ ਰਹੇ ਹਾਂ। ਇਹ ਮਹਿਲ ਸੁੱਤਾ ਤੇ ਨਹੀਂ, ਖਾਮੋਸ਼ ਜ਼ਰੂਰ ਹੈ। ਇਹ ਖਾਮੋਸ਼ੀ ਬਿਲਾ ਵਜ੍ਹਾ ਨਹੀਂ। ਇਸ ਮਹਿਲ ਦੇ ਦਰੋ ਦੀਵਾਰ ਵਿੱਚ ਘੱਟੋ ਘੱਟ ਇੱਕ ਸਦੀ ਦੇ ਰਾਜ਼ ਦਫਨ ਨੇ। ਤੁਸੀਂ ਯਕੀਨਨ ਇਹਨਾਂ ਰਾਜ਼ਾਂ ਨੂੰ ਸੁਣਨਾ ਚਾਹੋਗੇ, ਵੇਖਣਾ ਚਾਹੋਗੇ। ਬਸ ਸਾਡੇ ਨਾਲ ਰਿਹਾ ਜੇ, ਵੀਡੀਓ ਪੂਰੀ ਵੇਖਿਆ ਜੇ। ਅਸੀਂ ਤੁਹਾਨੂੰ ਬਹੁਤ ਕੁਝ ਵਿਖਾਵਾਂਗੇ ਵੀ, ਸੁਣਾਵਾਂਗੇ ਵੀ। ਅੱਜ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਚਨਿਓਟ ਦਾ ਗੁਲਜ਼ਾਰ ਮਹਿਲ, ਜਿਹਨੂੰ ਉਮਰ ਹਯਾਤ ਮਹਿਲ ਵੀ ਕਿਹਾ ਜਾਂਦਾ ਹੈ। ਇਸ ਮਹਿਲ ਦੀ ਹਰ ਇੱਟ, ਹਰ ਨਕਸ਼ੋ ਨਿਗਾਰ ਇੱਕ ਦਾਸਤਾਨ ਸੁਣਾਉਂਦਾ ਮਹਿਸੂਸ ਹੁੰਦਾ ਹੈ। ਇਹ ਮਹਿਲ ਸਿਰਫ ਇੱਕ ਇਮਾਰਤ ਹੀ ਨਹੀਂ, ਬਲਕਿ ਮੁਹੱਬਤ, ਹਸਰਤ ਤੇ ਅਲਮਨਾਕ ਅੰਜਾਮ ਦੀ ਇੱਕ ਜੀਂਦੀ ਜਾਗਦੀ ਤਸਵੀਰ ਹੈ। ਇਹ ਉਹਨਾਂ ਸੁਪਨਿਆਂ ਦਾ ਕਬਰਸਤਾਨ ਹੈ ਜਿਹੜੇ ਕਦੀ ਇੱਕ ਬਾਪ ਤੇ ਮਾਂ ਨੇ ਆਪਣੇ ਪੁੱਤਰ ਵਾਸਤੇ ਆਪਣੀਆਂ ਅੱਖਾਂ ਵਿੱਚ ਸਜਾਏ ਸਨ। ਇਸ ਮਹਿਲ ਦਾ ਹਰ ਪੱਥਰ ਤੇ ਇਸ ਮਹਿਲ ਵਿੱਚ ਤਰਾਸ਼ੀ ਹੋਈ ਲੱਕੜੀ ਦਾ ਹਰ ਟੁਕੜਾ ਇੱਕ ਗਵਾਚੀ ਕਹਾਣੀ ਸੁਣਾਉਂਦਾ ਮਹਿਸੂਸ ਹੁੰਦਾ ਹੈ। ਸਾਡੀ ਗੱਡੀ ਬਰਾਸਤਾ ਮੋਟਰਵੇ ਤਾਰੀਖੀ ਸ਼ਹਿਰ ਚਨਿਓਟ ਵੱਲੇ ਵੱਧ ਰਹੀ ਹੈ। फिलहाल भाई जी यार चाय पिला दो कहीं से, चला वो हो ही जाएगी ना यार। अभी चिन्योट पहुंचे नहीं है, वहाँ पहुंच के कुछ करते हैं यार। नहीं, गुजारा नहीं होगा, चाय पीना ज़रूरी है। नहीं तो यार अभी पहले चिन्योट तो पहुंचे, अभी तो काफी फासला है। अली भाई अगर चाय ना पी तो ड्राइविंग सही नहीं होगी, चाय ज़रूरी है। ਯਾਰ, ਕੁਰੈਸ਼ੀ ਸਾਹਿਬ ਨੂੰ ਬੰਦਾ ਪੁੱਛੇ ਕਿ ਚਾਹ ਦਾ ਸਫ਼ਰ ਮੁੱਕਣ ਨਾਲ ਕੀ ਤਾਲੁਕ ਹੈ। ਹਕੀਕਤ ਇਹ ਵੇ ਕਿ ਡਰਾਈਵਿੰਗ ਦੇ ਸ਼ੋਬੇ ਨਾਲ ਵਬਸਤਾ ਲੋਕਾਂ ਨੂੰ ਚਾਹ ਰਸਤੇ 'ਚ ਪੀਣੀ ਪੈਂਦੀ ਹੈ, ਵਰਨਾ ਉਹਨਾਂ ਕੋਲ ਗੱਡੀ ਨਹੀਂ ਚੱਲਦੀ। ਇਸ ਵਾਸਤੇ ਜ਼ਰੂਰੀ ਹੈ ਕਿ ਡਰਾਈਵਰ ਬਲਾਲ ਦੀ ਗੱਲ ਮੰਨ ਲਈ ਜਾਏ। ਮੇਰਾ ਅੰਦਾਜ਼ਾ ਕਹਿੰਦਾ ਹੈ ਕਿ ਡਰਾਈਵਰ ਬਲਾਲ ਤੋਂ ਬਾਅਦ ਦੂਜਾ ਸ਼ਖਸ ਸ਼ਨਾਵਰ ਹੈ, ਜਿਹਨੂੰ ਚਾਹ ਮਿਲਣ ਤੇ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ। ਲਓ ਜੀ, ਚਾਹ ਦੀ ਤਲਬ ਨੇ ਸਾਡੀ ਟੀਮ ਨੂੰ ਪਹੁੰਚਾ ਦਿੱਤਾ ਹੈ ਪਿੰਡੀ ਪੱਟੀਆਂ ਦੇ ਲਾਗੇ ਇੱਕ ਹੋਟਲ ਤੇ। ਮੇਰਾ ਖਿਆਲ ਹੈ ਕੁਰੈਸ਼ੀ ਸਾਹਿਬ ਚਾਹ ਦੇ ਬਾਰੇ 'ਚ ਗੱਲ ਕਰ ਰਹੇ ਹੋਣਗੇ। ਵੈਸੇ ਆਪਸ ਦੀ ਗੱਲ ਹੈ, ਕੁਰੈਸ਼ੀ ਸਾਹਿਬ ਜਿੰਨੇ ਕੰਜੂਸ ਨੇ, ਕਿਤੇ ਐਵੇਂ ਨਾ ਕਰਨ ਕਿ ਚਾਹ ਵਾਲੇ ਨੂੰ ਕਹਿ ਦੇਣ ਕਿ ਭਾਈ ਤੂੰ ਇਨਕਾਰ ਕਰ ਦੇ ਕਿ ਮੈਂ ਚਾਹ ਨਹੀਂ ਦੇ ਸਕਦਾ। ਲੇਕਿਨ ਐਡੀ ਵੀ ਗੱਲ ਨਹੀਂ ਯਾਰ, ਕੁਰੈਸ਼ੀ ਸਾਹਿਬ ਨੇ ਚਾਹ ਦਾ ਆਰਡਰ ਦੇ ਦਿੱਤਾ ਜੇ। ਸ਼ਨਾਵਰ ਤੇ ਕੁਰੈਸ਼ੀ ਹੁਣ ਹੋਟਲ ਦੀ ਚਾਰਪਾਈ ਤੇ ਆ ਕੇ ਬਹਿ ਗਏ ਨੇ। ਇਸ ਤਰ੍ਹਾਂ ਦੇ ਚਾਰਪਾਈ ਜਾਂ ਮੰਜੀ ਹੋਟਲ ਅਕਸਰ ਵੱਡੇ ਵੱਡੇ ਸ਼ਹਿਰਾਂ ਤੇ ਕਸਬਿਆਂ ਨੂੰ ਜਾਂਦੀਆਂ ਵੱਡੀਆਂ ਵੱਡੀਆਂ ਸੜਕਾਂ ਤੇ ਵੇਖੇ ਜਾਂਦੇ ਨੇ। ਇਹਨਾਂ ਨੂੰ ਟਰੱਕ ਹੋਟਲ ਵੀ ਕਿਹਾ ਜਾਂਦਾ ਹੈ, ਜਿੱਥੇ ਡਰਾਈਵਰ ਭਰਾ ਜ਼ਰਾ ਆਰਾਮ ਕਰ ਲੈਂਦੇ ਨੇ। ਕਦੀ ਅਸੀਂ ਨਿੱਕੇ ਹੁੰਦੇ ਸੋਚਦੇ ਹੁੰਦੇ ਸਾਂ ਕਿ ਇਹਨਾਂ ਹੋਟਲਾਂ ਤੇ ਇੰਨੀਆਂ ਮੰਜੀਆਂ ਯਾਰ ਕਿਉਂ ਪਈਆਂ ਹੁੰਦੀਆਂ ਨੇ, ਬੰਦਾ ਤੇ ਕੋਈ ਹੁੰਦਾ ਨਹੀਂ। ਲੇਕਿਨ ਰਾਤ ਦੇ ਵਕਤ ਇੱਥੇ ਟਰੱਕਾਂ ਦੀਆਂ ਲਾਈਨਾਂ ਤੇ ਡਰਾਈਵਰ ਨੂੰ ਸੁੱਤਿਆਂ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਵਿਚਾਰੇ ਸਫ਼ਰ ਦੇ ਮਾਰੇ ਇੱਥੇ ਕੁਝ ਦੇਰ ਲੱਕ ਤੇ ਸਿੱਧਾ ਕਰ ਲੈਂਦੇ ਆ ਨਾ। ਇਹ ਇੱਕ ਪਾਸੇ ਚਾਹ ਤਿਆਰ ਕੀਤੀ ਜਾ ਰਹੀ ਹੈ। ਲਓ, ਚੁੱਲ੍ਹੇ ਦੀ ਅੱਗ ਇੰਨੀ ਤੇਜ਼ ਕਰ ਦਿੱਤੀ ਹੈ ਜਿਵੇਂ ਕੋਈ ਭਾਂਬੜ ਮਚ ਗਿਆ ਹੋਵੇ। ਇਸ ਵਾਸਤੇ ਕੀਤੀ ਹੈ ਕਿ ਕੜਕ ਚਾਹ ਤਿਆਰ ਹੋ ਸਕੇ ਤੇ ਚਾਹ ਨੂੰ ਵਾਵਾ ਉਬਾਲੇ ਦਿੱਤੇ ਜਾ ਸਕਣ, ਕਿਉਂਕਿ ਇਹਨਾਂ ਹੋਟਲਾਂ ਦੀ ਖੂਬੀ ਹੈ ਕਿ ਇੱਥੇ ਚਾਹ ਨੂੰ ਜ਼ਿਆਦਾ ਪਕਾਇਆ ਜਾਂਦਾ ਹੈ ਤਾਂ ਕਿ ਚਾਹ ਮਜ਼ੇਦਾਰ ਹੋ ਜਾਏ ਤੇ ਪੱਤੀ ਦਾ ਜ਼ਾਇਕਾ ਦੁੱਧ ਵਿੱਚ ਰਚ ਬਸ ਜਾਏ। ਲੇਕਿਨ ਸਾਡੇ ਡਾਕਟਰ ਭਰਾ ਤੇ ਕਈ ਕਹਿੰਦੇ ਨੇ ਕਿ ਚਾਹ ਨੂੰ ਜ਼ਿਆਦਾ ਪਕਾਉਣਾ ਨਹੀਂ ਚਾਹੀਦਾ। ਲੇਕਿਨ ਗੱਲ ਇਹ ਵੇ ਕਿ ਚਾਹ ਪੀਣ ਦਾ ਤਾਲੁਕ ਹਿਕਮਤ ਨਾਲ ਘੱਟ ਤੇ ਇਹਦੀ ਤਲਬ ਤੇ ਸਵਾਦ ਨਾਲ ਜ਼ਿਆਦਾ ਹੈ। ਲਓ ਜੀ, 4 ਕੱਪ ਚਾਹ ਮੇਜ਼ ਤੇ ਪਹੁੰਚ ਗਈ ਹੈ ਤੇ ਕੱਪਾਂ ਵਿੱਚੋਂ ਵਾਹ ਕਿਆ ਧੂੰਆਂ ਨਿਕਲ ਰਿਹਾ ਹੈ। ਬਈ ਵਾਹ, ਕਮਾਲ ਹੈ। ਚਨੇ ਪਰਾਠੇ ਵੀ ਮੇਜ਼ ਤੇ ਆ ਗਏ ਨੇ। ਪਰਾਠਾ ਬਹੁਤ ਖਸਤਾ ਹੈ। ਚਨਿਆਂ ਦੀ ਰੰਗਤ ਦੱਸ ਰਹੀ ਹੈ ਕਿ ਕਾਲੀ ਮਿਰਚ ਤੋਂ ਤਿਆਰ ਹੋਏ ਨੇ। ਅਸਲ 'ਚ ਡਰਾਈਵਰ ਬਲਾਲ ਨੇ ਨਾਸ਼ਤਾ ਨਹੀਂ ਸੀ ਕੀਤਾ, ਇਸ ਲਈ ਜ਼ਰੂਰੀ ਸੀ ਕਿ ਵਿਚਾਰਾ ਕੁਝ ਖਾ ਪੀ ਲਵੇ। ਲੇਕਿਨ ਇਹ ਕੁਰੈਸ਼ੀ ਤੇ ਸ਼ਨਾਵਰ ਵੀ ਨਾਲ ਲੱਗ ਪਏ ਨੇ। ਕਹਿੰਦੇ ਸੀ ਇੱਕ ਦੋ ਨਵਾਲੇ ਚੱਕ ਲਈਏ, ਲੱਗਦਾ ਹੈ ਪੂਰਾ ਨਾਸ਼ਤਾ ਹੀ ਕਰਨਗੇ।
ਨਾਸ਼ਤੇ ਤੋਂ ਫਾਰਗ ਹੋ ਕੇ ਸਾਡੀ ਟੀਮ ਅਨਮੋਲ ਪੰਜਾਬੀ ਆਪਣੀ ਮੰਜ਼ਿਲ ਚਨਿਓਟ ਵੱਲੇ ਵੱਧ ਰਹੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਚਨਿਓਟ ਇੱਕ ਤਾਰੀਖੀ ਸ਼ਹਿਰ ਹੋਣ ਦੇ ਨਾਲ-ਨਾਲ ਫੰਨੇ ਤਮੀਰ ਤੇ ਫਰਨੀਚਰ ਸਾਜ਼ੀ ਦੇ ਕਾਰੀਗਰਾਂ ਦੇ ਹਵਾਲੇ ਨਾਲ ਬਹੁਤ ਮਸ਼ਹੂਰ ਹੈ। ਸਾਡੀ ਗੱਡੀ ਸ਼ਹਿਰ ਦੀ ਮੁxtਲਿਫ ਸੜਕਾਂ ਤੋਂ ਹੁੰਦੀ ਹੋਈ ਚਨਿਓਟ ਦੇ ਮਸ਼ਹੂਰ ਬਾਜ਼ਾਰਾਂ ਵਿੱਚੋਂ ਗੁਜ਼ਰ ਰਹੀ ਹੈ। ਬਈ ਬਾਜ਼ਾਰ ਤੇ ਕਾਫੀ ਖੁੱਲੇ ਤੇ ਸਾਫ਼ ਸੁਥਰੇ ਦਿਖਾਈ ਦੇ ਰਹੇ ਨੇ। ਦੁਕਾਨਾਂ ਉੱਤੇ ਲੱਗੇ ਬੋਰਡਾਂ ਤੇ ਇੱਕੋ ਜਿਹੇ ਰੰਗ ਦੇ ਦੁਕਾਨਾਂ ਦੇ ਨਾਂ ਲਿਖੇ ਨਜ਼ਰ ਆ ਰਹੇ ਨੇ। ਇਹ ਇੱਕ ਬਜ਼ੁਰਗ ਕੋਲੋਂ ਉਮਰ ਹਯਾਤ ਮਹਿਲ ਬਾਰੇ ਪੁੱਛਿਆ ਜਾ ਰਿਹਾ ਹੈ। ਵੇਖੋ ਕੀ ਦੱਸਦੇ ਨੇ। मंडी का चौक आएगा आगे जी, इस तो आगे एक चौक है, इस तरह मोड़ जाना, ठीक है, आगे जाके फिर पूछ लेना क्योंकि काफ़ी है ना मोड़। ठीक है। अगे मोड़ तो सज्जे है तो होना। हाँ जी सर जी। ठीक, मेहरबानी। ਹੁਣ ਸਾਡੀ ਗੱਡੀ ਦੱਸੇ ਹੋਏ ਰਾਹ ਮੁਤਾਬਕ ਉਧਰ ਵੱਧ ਰਹੀ ਹੈ। ਇਹ ਇਲਾਕਾ ਚਨਿਓਟ ਦਾ ਮਰਕਜ਼ੀ ਹਿੱਸਾ ਹੈ ਤੇ ਇੱਥੇ ਜ਼ਰੂਰੀਆਤ ਤੇ ਜ਼ਿੰਦਗੀ ਦੀਆਂ ਮੁxtਲਿਫ ਸ਼ੈਵਾਂ ਦੇ ਬਾਜ਼ਾਰ ਇੱਕ ਦੂਜੇ ਦੇ ਕੋਲ-ਕੋਲ ਨੇ। ਇੱਕ ਪਾਸੇ ਇਲਾਕਾ ਤਜਾਰਤੀ ਤੇ ਰਿਹਾਇਸ਼ੀ ਦੋਨਾਂ ਤਰਜ਼ ਦਾ ਹੈ। ਵੇਖਿਆ ਜਾਵੇ ਤੇ ਇਹ ਤਜਾਰਤੀ ਤੇ ਰਿਹਾਇਸ਼ੀ ਇਲਾਕਾ ਲਾਹੌਰ ਦੇ ਅੰਦਰੂਨੇ ਸ਼ਹਿਰ ਵਰਗਾ ਹੈ। है एक सोना जिहा नौजवान उमर हयात महल बारे रहनुमाई कर रहा है। उमर हाथ का महल है, ये गाड़ी तो नहीं जाएगी गली में, लेकिन ऊपर से भी जा सकते हैं। इधर से ना जाओ, मैं ऐसा ऐसे जाएं, ठीक, जैसे पहला ट्रन आएगा ना, हाँ, उमर हयात का महल। इधर से आप जाओगे तो गाड़ी के बगैर जाना, इधर से चले। इधर से ऐसे चले जाएं, पहला ट्रन ऐसे मुड़ जाना, चल बस। मेहरबानी। और सब पानी पिलाएं आप, चला के लिए। ਲਓ ਜੀ, ਇੱਕ ਦੋ ਮੋੜ ਕੇ ਹੁਣ ਗੱਡੀ ਇੱਕ ਥਾਂ ਰੋਕੀ ਹੈ ਤੇ ਕੁਰੈਸ਼ੀ ਤੇ ਸ਼ਨਾਵਰ ਹੁਣ ਪੈਦਲ ਅੱਗੇ ਵਧ ਰਹੇ ਨੇ। ਤੇ ਟੁਰਦਿਆਂ ਆ ਗਏ ਨੇ ਉਮਰ ਹਯਾਤ ਮਹਲ। ਵਾਹ, ਇਹ ਇਮਾਰਤ ਅੱਜ ਕੱਲ ਇੱਕ ਲਾਇਬ੍ਰੇਰੀ ਦੇ ਤੌਰ ਤੇ ਇਸਤੇਮਾਲ ਕੀਤੀ ਜਾ ਰਹੀ ਹੈ। ਫਿਲਹਾਲ ਤੇ ਨਜ਼ਰ ਆ ਰਿਹਾ ਹੈ ਕਿ ਇਸ ਇਮਾਰਤ ਤੇ ਕੁਝ ਮੁਰੰਮਤ ਦਾ ਕੰਮ ਹੋ ਰਿਹਾ ਹੈ। ये अभी बाकायदा लाइब्रेरी है। लाइब्रेरी है, इसमें कोई म्यूजियम इसमें इस्टेब्लिश करने लगे हैं। अच्छा अच्छा लेकिन अच्छा। अभी तो ये दो साल का है इसका रेनोवेशन का प्रोजेक्ट है, कंजर्वेशन का अभी जस्ट स्टार्ट हुआ है। नहीं नहीं बहुत अच्छा इनिशिएटिव है। क्या हाल चाल है? क्या हाल है? अस्सलाम वालेकुम सर। अस्सलाम वालेकुम। क्या हाल चाल है? बस आज आपके शहर आए थे चिन्योट, कहाँ से तो आए हैं सर? लाहौर से। आए, बस ये है कि एक लाइट कोई नहीं हमारे। ਲਾਈਟ ਵੀ ਗਈ ਹੋਈ ਹੈ ਲੇਕਿਨ ਇਹਨੂੰ ਵੇਖਿਆ ਤੇ ਜਾ ਸਕਦਾ ਹੈ। अगर हम यहीं से शुरू करें ना तो ये मेन गेट है, ये वाला ठीक। ये मेन गेट है इस पैलेस का। अब एक सवाल का निशान हमारे दिलों में पैदा होता है कि मेन गेट यहाँ होना चाहिए था, हाँ। यहाँ क्यों है? तो ये वाला जो प्लॉट है ना, ये प्लॉट महल का नहीं है, ये अच्छा। बाद में लिया गया है। ਇਸ ਭਾਈ ਸਾਹਿਬ ਦਾ ਨਾਮ ਹੈ ਜ਼ਹੀਰ। ਜ਼ਹੀਰ ਸਾਹਿਬ ਇਸ ਇਮਾਰਤ ਦੇ ਬਾਰੇ 'ਚ ਆਪਣੀਆਂ ਖਿਦਮਾਤ ਸਰੰਜਾਮ ਦਿੰਦੇ ਰਹਿੰਦੇ ਨੇ ਤੇ ਇਹਦੇ ਨਾਲ ਆਉਣ ਵਾਲੇ ਮਹਿਮਾਨਾਂ ਨੂੰ ਇਸ ਇਮਾਰਤ ਦੇ ਬਾਰੇ 'ਚ ਮੁਫੀਦ ਮਾਲੂਮਾਤ ਦਿੰਦੇ ਨੇ। ਤੁਸੀਂ ਅੱਗੇ ਚੱਲ ਕੇ ਜ਼ਹੀਰ ਸਾਹਿਬ ਦੀ ਜ਼ੁਬਾਨੀ ਬਹੁਤ ਸਾਰੀਆਂ ਮਾਲੂਮਾਤ ਸੁਣੋਗੇ। ठीक ठीक ठीक। आए ठीक। बाकी आपको अंदर से दिखा सकते हैं। ਸਾਡੀ ਟੀਮ ਹੁਣ ਮਹਿਲ ਦੇ ਅੰਦਰ ਜਾ ਰਹੀ ਹੈ। ਇਹ ਤੁਸੀਂ ਵੇਖ ਰਹੇ ਹੋ ਮਹਿਲ ਦਾ ਮਰਕਜ਼ੀ ਹਾਲ। ਆਏ ਹਾਏ, ਇਹ ਨੇ ਦੋ ਕਬਰਾਂ ਜਿਹੜੇ ਇਸ ਮਹਲ ਦੇ ਉਹਨਾਂ ਮਕੀਨਾਂ ਦੀਆਂ ਨੇ ਜਿਨ੍ਹਾਂ ਵਾਸਤੇ ਮਹਿਲ ਬਣਿਆ ਤੇ ਸੀ ਪਰ ਉਹਨਾਂ ਨੂੰ ਰਹਿਣਾ ਨਸੀਬ ਨਹੀਂ ਹੋਇਆ। ਇਸ ਗੱਲ ਦੀ ਤਫਸੀਲ ਤੁਹਾਨੂੰ ਵੀਡੀਓ ਦੇ ਆਖਰ ਵਿੱਚ ਦੱਸਾਂਗੇ। ਨਾਜ਼ਰੀਨ, ਚਨਿਓਟ ਵਿੱਚ ਮੌਜੂਦ ਫਨੇ ਤਮੀਰ ਦਾ ਇਹ ਆਲਾ ਨਮੂਨਾ ਇੱਕ ਤਾਜਰ ਸ਼ੇਖ ਉਮਰ ਹਯਾਤ ਨੇ 1922 ਤੋਂ 1937 ਤੱਕ 8 ਤੋਂ 10 ਵਰਿਆਂ ਦੇ ਵਿੱਚ 4 ਲੱਖ ਰੁਪਏ ਦੀ ਰਕਮ ਤੋਂ ਬਣਵਾਇਆ ਸੀ। ਇਹ 4 ਲੱਖ ਦਾ ਹੁਣ ਦੇ ਪੈਸੇ ਨਾਲ ਹਿਸਾਬ ਕਰੀਏ ਤਾਂ ਤਕਰੀਬਨ 40 ਕਰੋੜ ਬਣਦੇ ਨੇ। ਇਹ ਵੀ ਤੁਹਾਨੂੰ ਦੱਸਦੇ ਚਲੀਏ ਕਿ ਮਹਲ ਇੱਕੋ ਵਾਰੀ ਨਹੀਂ ਬਣ ਗਿਆ ਬਲਕਿ ਇਹ ਵਕਫੇ ਨਾਲ ਤਾਮੀਰ ਹੁੰਦਾ ਰਿਹਾ, ਜਿਹਦੀ ਵਜ੍ਹਾ ਨਾਲ ਇਹਦੇ ਤੇ ਖਰਚਾ ਵੀ ਜ਼ਿਆਦਾ ਆਇਆ। ਸ਼ੇਖ ਉਮਰ ਹਯਾਤ ਚਨਿਓਟ ਦੀ ਮਾਰੂਫ ਕਾਰੋਬਾਰੀ ਸ਼ੇਖ ਬਰਾਦਰੀ ਨਾਲ ਤਲਕ ਰੱਖਦੇ ਸਨ। ਉਹ ਆਪਣੇ ਵਾਲਦ ਦਾ ਛੱਡਿਆ ਹੋਇਆ ਅਸਾਸਾ ਸਮੇਟ ਕੇ ਕਾਰੋਬਾਰ ਦੀ ਗਰਜ਼ ਨਾਲ ਕੋਲਕਾਤਾ ਚਲੇ ਗਏ। ਉੱਥੇ ਜਾਣ ਤੋਂ ਥੋੜੇ ਅਰਸੇ ਬਾਅਦ ਉਹਨਾਂ ਦੀ ਕਿਸਮਤ ਜਾਗ ਉੱਠੀ। ਛੇਤੀ ਸ਼ੇਖ ਉਮਰ ਹਯਾਤ ਕੋਲਕਾਤੇ ਦੇ ਬਹੁਤ ਵੱਡੇ ਟਰਾਂਸਪੋਰਟਰ, ਸ਼ਿਪ ਬ੍ਰੋਕਰ ਤੇ ਪ੍ਰਾਪਰਟੀ ਡੀਲਰ ਬਣ ਗਏ।
ਇਹਦੇ ਨਾਲ ਉਹਨਾਂ ਨੇ ਰੰਗੂਨ, ਟਾਕੇ ਤੇ ਕੁਲਕੱਤੇ ਵਿੱਚ ਚਮੜੇ ਤੇ ਦੀਗਰ ਅਕਸਾਮ ਦੇ ਕੱਪੜਿਆਂ ਦੇ ਕਾਰੋਬਾਰ ਦੀ ਦੁਨੀਆ ਵਿੱਚ ਢੇਰਾਂ ਦੌਲਤ ਕਮਾਈ। ਆਖਿਆ ਜਾਂਦਾ ਹੈ ਕਿ ਸ਼ੇਖ ਉਮਰ ਹਯਾਤ ਕੁਲਕੱਤੇ ਤੋਂ ਚੰਦਵਾ ਬਾਅਦ ਵਾਪਸ ਹਵਾਈ ਇਲਾਕੇ ਚਿਨਿਓਟ ਆਉਂਦੇ ਜਾਂਦੇ ਰਹੇ। ਇਸੇ ਦੌਰਾਨ ਪਿੰਡੀ ਪੱਟੀਆਂ ਦੇ ਲਾਗੇ ਇੱਕ ਮੇਲੇ ਵਿੱਚ ਉਹਨਾਂ ਦੀ ਨਜ਼ਰ ਫਾਤਮਾ ਨਾਮੀ ਇੱਕ ਖੂਬਸੂਰਤ ਲੜਕੀ ਤੇ ਪਈ। ਉਹਦਾ ਤਾਲੁਕ ਮੌਸੀਕੀ ਤੇ ਰਕਸ ਦੇ ਸ਼ੋਬੇ ਨਾਲ ਸੀ। ਸ਼ੇਖ ਉਮਰ ਹਯਾਤ ਦਾ ਦਿਲ ਫਾਤਮਾ ਤੇ ਆ ਗਿਆ ਤੇ ਉਹਨਾਂ ਨੇ ਆਪਣੇ ਖਾਨਦਾਨ ਵਾਲਿਆਂ ਦੀ ਮਰਜ਼ੀ ਤੋਂ ਬਗੈਰ ਫਾਤਮਾ ਨਾਲ ਵਿਆਹ ਰਚਾ ਲਿਆ। ਫਾਤਮਾ ਨੇ ਵੀ ਖੂਬ ਸਾਥ ਨਿਭਾਇਆ। ਉਹਨੇ ਆਪਣੇ ਖਾਨਦਾਨ ਨਾਲ ਤਾਲੁਕ ਖਤਮ ਕਰਕੇ ਸ਼ੇਖ ਉਮਰ ਹਯਾਤ ਨਾਲ ਵਿਆਹ ਕੀਤਾ। ਸਾਰੀ ਉਮਰ ਉਹਨਾਂ ਦੀ ਹੋ ਕੇ ਰਹਿ ਗਈ, ਕਿਉਂਕਿ ਫਾਤਮਾ ਨੂੰ ਮਾਲੂਮ ਸੀ ਕਿ ਸ਼ੇਖ ਉਮਰ ਨਹੀਂ ਚਾਹੁੰਦੇ ਕਿ ਉਹਨਾਂ ਦੀ ਬੀਵੀ ਦਾ ਮਾਜ਼ੀ ਕਿਸੇ ਹੋਰ ਰੰਗ ਵਿੱਚ ਵੇਖਿਆ ਜਾਏ। ਸ਼ੇਖ ਉਮਰ ਤੇ ਫਾਤਮਾ ਸ਼ਾਦੀ ਤੋਂ ਬਾਅਦ ਕੁਲਕੱਤਾ ਮੁੰਤਕਿਲ ਹੋ ਗਏ। 1 ਸਾਲ ਬਾਅਦ ਉਹਨਾਂ ਦੇ ਇੱਕ ਬੇਟੀ ਨੇ ਜਨਮ ਲਿਆ। ਉਹਦਾ ਨਾਂ ਹਸੀਨਾ ਰੱਖਿਆ ਗਿਆ। ਆਖਿਆ ਜਾਂਦਾ ਹੈ ਕਿ ਸ਼ੇਖ ਉਮਰ ਨੇ 1920 ਵਿੱਚ ਕੁਲਕੱਤਾ ਤੋਂ ਚਿਨਿਓਟ ਵਾਪਸੀ ਤੇ 14 ਮਰਲੇ ਦੀ ਕੁਝ ਜ਼ਮੀਨ ਖਰੀਦੀ ਤੇ ਅਗਲੇ ਹੀ ਬਰੇ ਉਹਨਾਂ ਦੇ ਇੱਕ ਬੇਟਾ ਪੈਦਾ ਹੋਇਆ। ਉਹਦਾ ਨਾਂ ਉਹਨਾਂ ਨੇ ਗੁਲਜ਼ਾਰ ਅਹਿਮਦ ਰੱਖਿਆ। ਸ਼ੇਖ ਉਮਰ ਹਯਾਤ ਨੇ 1921 ਵਿੱਚ ਆਪਣੇ ਇਸ ਲਾਡਲੇ ਬੇਟੇ ਦੇ ਨਾਂ ਤੇ ਇਸ ਆਲੀਸ਼ਾਨ ਮਹਿਲ ਦੀ ਤਾਮੀਰ ਦਾ ਆਗਾਜ਼ ਕੀਤਾ। ਇਹ ਮਿਊਜ਼ੀਅਮ ਦੀਆਂ ਚੀਜ਼ਾਂ ਯਕੀਨਨ ਬੜੀਆਂ ਕੀਮਤੀਆਂ ਨੇ। ਜ਼ਾਹਿਰ ਸਾਹਿਬ ਨੂੰ ਇਹਨਾਂ ਦੇ ਬਾਰੇ ਸਭ ਪਤਾ है। इस चीज को कहते हैं नौबत या नगारा। ये ढोल की तरह बजता है जंगों में। हाँ, जंगों नहीं, ये बजाया जाता था इसकी छत पे सैर अफ्तार के लिए। अच्छा, वैसे एक और रिवाज है चिनियोट में, यहाँ पे 150 साल से, तकरीबन 150 साल से एक रिवाज चलता आ रहा है। सैर अफ्तार के दिनों में यहाँ पे पहाड़ी के ऊपर गोला बजाते हैं। अच्छा, फायर देते हैं जिसकी आवाज़ से आज भी चिनियोट के लोग सैर अफ्तार वहीं से। हमारा माइंड सेट यूँ है कि हमारी अजान नहीं होगी जब तक हमारा गोला नहीं बजेगा। वो हम अपनी पंजाबी जितनी देर गोला नहीं बजे ना सिरोधा नहीं खोलना। अच्छा, उसके बाद ये जो कुर्ता है, ये कुर्ता ये सन 1935 में जो पहला शहीद पाकिस्तान के लिए हुआ वो चिनियोटी है, शेख इलाही बख्श पठान। ये इनका कुर्ता, और देखिए जरा जूम कीजिएगा, खून के निशान है ये फ्रंट पे। हाँ जी, हाँ जी। ये देखिए 100 साल होने वाले हैं, खून आज भी शहीद का उसके कुर्ते। तो ये ब्रिटिश पुलिस के, हाँ, उनके उस वक्त शहीद हुआ था। ये खंजर, ये लाइट, और ये उस वक्त इनका जो परचम था, ये परचम भी ना इस वक्त इनके हाथ में था। और ये देखें, ये जो बुजुर्ग है ना इधर ऊपर ये बुजुर्ग, इन्होंने यहाँ पे काम किया है स्टैको वर्क, मतलब कि ऑर्गेनिक दाल चावल मट्टी चूना जिसे गच्च थोपा कहते हैं। अच्छा, इन्होंने किया है काम, यानी इनके मेन आर्किटेक्ट। हाँ, ये मेन है। उसके बाद ये जो आप इस चीज़ में जो आप गौर कर रहे हो, ये जो चीज़ें देख रहे हो, ये हमारा लोकल पत्थर है चिनियोट का। इस पत्थर को कहते हैं संगे अबरी। संग मतलब के पत्थर हो गया, अबर मतलब के बादल। इस पत्थर में आपको हर कलर मिलता है जो कि बादल में है। और दूसरा यहाँ पे कार्विंग है, आप देखिए वो तराशा हुआ एक चीज़ पड़ी हुई है, ट्रायंगल बना हुआ है। यहाँ पे हमारे चिनियोट में तकरीबन 5000 साल पुरानी कार्विंग मिली है, रॉक कार्विंग पहाड़ों के ऊपर, जैसे इजिप्शियन करते हैं, वो चीज़ें यहाँ पे मिली है। अब ये जो गाड़ी का टायर है, ये उमर हयात के पास उसमें जो कार हुआ करती थी, जो कि वो मॉडल है जिसपे कायद आज़म ने वजीरिस्तान घूमा है। इस बंदे के पास उससे भी पहले तक का ये मॉडल था। और ये देखें एक 4 पाई का पाया, कि हमारा चिनियोट एक आर्ट है। ये देखें कितना खूबसूरत पाया बनाया गया, और ये कुरान पाक की रेल कितनी बड़ी और कितनी खूबसूरत वुड वर्क इस पे किया गया। ये कुएं से पानी निकालने के लिए इस्तेमाल होता था, जिसे चरखरी भी बोला जाता है, हत्थी भी बोला जाता है, और कुछ लोकल जबानों में इसे कहते हैं बोका, जैसे हम पंजाबी में भी इसे कहते हैं बोका। ਉਮਰ ਹਯਾਤ महल ਨੂੰ ਇਹਦੀਆਂ ਨਵੇਕਲੀਆਂ ਤਾਮੀਰਾਤੀ ਖਸੂਸੀਆਤ ਦੇ ਪਾਰੋਂ ਇੱਕ ਗੈਰ ਮਾਮੂਲੀ ਇਮਾਰਤ ਤਸਵਰ ਕੀਤਾ ਜਾਂਦਾ ਹੈ। ये थी इसकी। अच्छा, ये है जी ओरिजिनल उमर हयात महल गुलजार मंजिल। जैसे कि मैंने आपको बताया है 1974 में ऊपर की इसकी मंजिलें डिमोलिश की गई हैं बोसीदा होने की वजह से। वहाँ टॉप पे खड़े होकर आप दरिया देख सकते थे। आप जरा इसकी सीलिंग पे नज़र डालिएगा। ये सीलिंग वही ऑर्गेनिक मटेरियल से तैयार की गई है, जैसे कि दाल चावल मट्टी चूना, गुड़ का शीरा, चावल का आटा, बान भूसा, और दूसरी बात कि यहाँ पे जो कलर इस्तेमाल किए गए, कलर भी ऑर्गेनिक ही है। महल ਦੀਆਂ ਛੱਤਾਂ ਨੂੰ ਇਲਾਕਾਈ ਤੇ ਸਕਾਫਤੀ ਤਰਜ਼ ਦੇ ਡਿਜ਼ਾਈਨਾਂ ਨਾਲ ਸਜਾਇਆ ਗਿਆ ਹੈ। ਇਸ ਮਹਿਲ ਵਿੱਚ ਮੁਗਲ, ਰਾਜਸਥਾਨੀ ਤੇ ਬਰਤਾਨਵੀ ਨੌ ਆਬਾਦਿਆਤੀ ਤਰਜ਼ੇ ਤਾਮੀਰ ਦੀਆਂ ਝਲਕੀਆਂ ਵੇਖੀਆਂ ਜਾ ਸਕਦੀਆਂ ਨੇ, ਜਿਹੜੀਆਂ ਇਹਦੀ ਦਿਲਕਸ਼ੀ ਤੇ ਇਨਫਰਾਦੀਅਤ ਵਿੱਚ ਵਾਧਾ ਕਰਦੀਆਂ ਨੇ। ਮਹਿਲ ਵਿੱਚ ਇਸਤੇਮਾਲ ਹੋਣ ਵਾਲੀ ਲੱਕੜੀ ਦੀ ਤਰਾਸ਼ ਖਰਾਸ਼ ਵੇਖਣ ਵਾਲੇ ਨੂੰ ਹੈਰਾਨ ਕਰ ਦਿੰਦੀ ਹੈ।
दरवाजे खिड़कियां ते छत्तां दे डिजाइन इंतहाई महारत ते बारीक बीनी नाल बनाए गए ने, ਜਿਹੜੇ ਉਸ ਦੌਰ ਦੇ ਮਾਹਿਰ ਕਾਰੀਗਰਾਂ ਦੀ ਮਹਾਰਤ ਦਾ ਮੂੰਹ ਬੋਲਦਾ ਸਬੂਤ ਨੇ। ਲੱਕੜੀ ਦੇ ਕੀਤੇ ਗਏ ਕੰਮ ਵਿੱਚ ਇਸਲਾਮੀ ਤੇ ਹਿੰਦੂ ਤਰਜ਼ੇ ਤਾਮੀਰ ਦੇ ਨਮੂਨੇ ਵੀ ਵੇਖਣ ਨੂੰ ਮਿਲਦੇ ਨੇ। ਇਹ ਚੀਜ਼ਾਂ ਮਹਿਲ ਨੂੰ ਦੀਗਰ ਇਮਾਰਤਾਂ ਨਾਲੋਂ ਮੁਨਫਰਦ ਬਣਾਉਂਦੀਆਂ ਨੇ। ਮਹਿਲ ਦੀਆਂ ਦੀਵਾਰਾਂ ਤੇ ਛੱਤਾਂ ਤੇ ਪਿਚੀਕਾਰੀ ਤੇ ਸ਼ੀਸ਼ਾਕਾਰੀ ਦਾ ਵੀ ਵੱਖਰਾ ਹੀ ਕੰਮ ਕੀਤਾ ਗਿਆ ਹੈ। ਦੀਵਾਰਾਂ ਤੇ ਰੰਗੀਨ ਸ਼ੀਸ਼ੇ ਤੇ ਪੱਥਰ ਜੜੇ ਗਏ ਨੇ। नाजरीन, कुर्बान जाइए कारीगरां तो शीशे इस तरह बनाए गए ने कि अगर कोई फुल दा डिजाइन है हाथ फेर के वेखिए तो लगता है कि असी वाकयातन सच्ची मुच्ची दे फुल ते हाथ फेर रहे हैं। ओही पत्तियां दा उभार, ओही फुल दी खूबसूरती, वाह वाह क्या खूबसूरत काम है। ਇਹ ਕੰਮ ईरानी ते मुगल तर्जे तमीर तो मुतासर नजर आउंदा है। ਇਹਦੇ ਵਿੱਚ ਰੰਗਾਂ ਤੇ ਰੌਸ਼ਨੀਆਂ ਦੇ ਹਸੀਨ ਇਮਤਜ਼ਾਜ ਨੂੰ ਖਾਸ ਅਹਿਮੀਅਤ ਦਿੱਤੀ ਗਈ ਹੈ। महल के दरवाजे ते खिड़कियां भी मेहराबी अंदाज विच बनाए गए ने, जिहड़े उहदी खूबसूरती विच इजाफा करते हैं। पीछे दरवाजे पर डिटेलिंग देखें, यहाँ पे देखें, जब मुगलों ने घर बनाए दरवाजे छोटे रखे, उनका कंसेप्ट है कि हमारे पास जो भी लोग आए वो झुके हैं। सिख आए दरवाजे थोड़े से ऊंचे हुए, अंग्रेज आए कदनुमा थे तो दरवाजों की हाइटें ऊंची हुई। हाइट ब्रिटिश आर्ट वर्क में है, ज्योमेट्रिक के डिज़ाइन नेशापुरी आर्ट वर्क में ग्लास लगा हुआ है, पिलर हमारा रोमन स्टाइल पे बना हुआ है, मेहराब हमारा मुगल स्टाइल पे बना हुआ है। सबको उन्होंने मिक्स किया, मिक्सिंग एक तरह से कॉम्बो कर दिया उन्होंने। कॉम्बो, वही तो कहा, बेस्ट रिवाइवल आर्ट जदीद फन तामीर को मिक्सिंग में लाया। महल विच इस्तेमाल होने वाले संगे मरमर ते इट्टां दा काम इंतहाई मुनफरद है। इहदियां कंधां चनियोड़ दियां खास सुर्ख इट्टां नाल बनियां होईयां ने, ਜਦੋਂ ਕਿ ਕਈ ਹਿੱਸਿਆਂ ਵਿੱਚ ਸੰਗੇ ਮਰਮਰ ਇਸਤੇਮਾਲ ਕੀਤਾ ਗਿਆ ਹੈ। ਆਖਿਆ ਜਾਂਦਾ ਹੈ ਕਿ ਇਹ ਸੰਗੇ ਮਰਮਰ ਯੂਰਪ ਤੋਂ ਦਰਾਮਦ ਕੀਤਾ ਗਿਆ ਸੀ। ਸੰਗੇ ਮਰਮਰ ਦੀ ਤਰਾਸ਼ ਖਰਾਸ਼ ਖਾਸ ਤੌਰ ਤੇ ਵੇਖਣ ਨਾਲ ਤਾਲੁਕ ਰੱਖਦੀ ਹੈ, ਜਿਹੜੀ ਚਨਿਓੜ ਤੇ ਰਵਾਇਤੀ ਕਾਰੀਗਰਾਂ ਦੀ ਮਹਾਰਤ ਦੀ ਗਵਾਹੀ ਦਿੰਦੀ ਹੈ। आपको बॉटम से लेके टॉप तक वन पीस पे बना हुआ है, जोड़ के बगैर। इतने बड़े तने का, यानी इतना जो बड़ा तना है, और लाते थे तो जिसको अंदर से खुदाइयाँ की जाती हैं। जैसे कि आप ये देखिए ना, हम अपनी जबान पीसेस में होता है। हाँ, अब पीसेस में, इसे हम कहते हैं गोला, इसे हम कहते हैं जाल। आजकल तो ऐसे ही होता है ना, एक पीस दो पीस, ये अलग अलग बनेगी, पर यहाँ पे यहाँ तक आप देखिए इसकी एक ही पीस, कोई जोड़ नहीं, ओनली वन पीस है। हर चीज एक्स्ट्रा ऑर्डिनरी, हर चीज। अभी आप देखिए यहाँ पे आपको ज्योमेट्रिक मिलेगी, और देखिए बिल्कुल अनपढ़ लोग जिन्होंने ये मैथ और ओवरऑल चिनियोटी है। अच्छा, ये आपने ना यहाँ पे दो दरवाजे हैं, आपने हमेशा से देखा होगा दो दरवाजे अगर घर में लगाए जाए तो एक इनसाइड खुलता है, एक आउटसाइड खुलता है। जी जी जी, हाँ, एक बार दरवाजा बाहर खुलेगा, पर यहाँ दोनों इनसाइड खुलते हैं। कोई एक खुल गया, हाँ हाँ, ये अब इसकी खूबसूरती देखिए। ये जो स्टाइल है ना, ये नेशापुरी आर्ट वर्क में बनाया गया, बम्मा ज्योमेट्री के पैटर्न है, और ये भी अंदर खुलता है। ये देखिए, ये भी अंदर को खुलता है, वरना अमूमन होता है एक बाहर एक ये छोटा बड़ा। ये देखिए, आप इधर जरा देखिएगा, यहाँ पे छोटा बड़ा है, जब हम इसे बंद करते हैं तो ये बराबर है। खुलने पे दरवाजा छोटा बड़ा हो जाता है। देखिए, वो देखिए, आज आपको मास्टरपीस ऑफ आर्ट दिखाते हैं। मास्टरपीस ऑफ आर्ट, ये इसे कहते हैं झरोका। झरोका नहीं, झरोका लफ्ज़ हिंदी का है, मतलब दरीचा, दीदार देने की खिड़की। ये झरोका जो कि इंडियन कंसेप्ट है, इंडियन आर्ट वर्क है, तो इसकी जो शेप बनाई गई है मोर की तरह बनी हुई है, जैसे कि मोर ने पूरे पंख फैलाए हुए होते हैं, ऐसे ही है ना। अच्छा, और कार्विंग है, ये ईंटों के ऊपर डिज़ाइन बनाए गए हैं। अच्छा, नियाज़ अहमद जलंधरी जिनकी तस्वीर मैंने आपको दिखाई है, गुलाम अल जल्दी, इन्होंने ये किया स्टेप का वर्क, थोपे का काम, और ये जान मोहम्मद और गुलाम मीरुद्दीन साहब ने किया है यहाँ नक्काशी का काम। ये नक्काशी जो कि मस्जिद वजीर खान है ना, वो भी चिनियोटी ने बनाई है, सादुल्ला खान, और इन्होंने वहाँ फ्रेस्को किया हुआ है। विक्टोरियन स्टाइल, आप जरा कैमरे की नज़र से देखिएगा, इसे कहते हैं विक्टोरियन स्टाइल। आपने हॉलीवुड की फिल्मों में बिल्कुल सीन देखा होगा,
उनकी जो बड़ी पुरानी ऑक्सफोर्ड यूनिवर्सिटीज़ और इस तरह की ऐसी इमारतें। हिस्ट्री महल ਦੀਆਂ ਅੰਦਰਲੀਆਂ ਪੌੜੀਆਂ ਨਹਾਇਤ ਖੂਬਸੂਰਤੀ ਨਾਲ ਪੜਾਈਆਂ ਗਈਆਂ ਨੇ, ਜਿਹਦੇ ਵਿੱਚ ਲੱਕੜੀ ਤੇ ਲੋਹੇ ਦਾ ਖੂਬਸੂਰਤ ਇਮਤਜ਼ਾਜ ਹੈ। महल ਦੀਆਂ ਬਾਲਕੋਨੀਆਂ ਤੇ ਝਰੋਕੇ ਖਾਸ ਤੌਰ ਤੇ ਰਾਜਸਥਾਨੀ ਤਰਜ਼ ਤਾਮੀਰ ਦੀ ਯਾਦ ਦਿਲਾਉਂਦੇ ਨੇ। ਇਹ ਝਰੋਕੇ ਨਾ ਸਿਰਫ ਇਮਾਰਤ ਨੂੰ ਖੂਬਸੂਰਤ ਬਣਾਉਂਦੇ ਨੇ, ਬਲਕਿ ਰੋਸ਼ਨੀ ਤੇ ਹਵਾ ਦੀ ਵੀ ਅੱਛੀ ਗੁਜ਼ਰਗਾਹ ਹੈ। ਇਹਨਾਂ ਝਰੋਕਿਆਂ ਵਿੱਚ ਇੰਤਹਾਈ ਬਰੀਕ ਕੰਮ ਕੀਤਾ ਗਿਆ ਹੈ। ਇਹ ਵੇਖਣ ਵਾਲਿਆਂ ਉੱਤੇ ਇੱਕ ਜਾਦੂ ਜਿਹਾ ਤਾਰੀ ਕਰ ਦਿੰਦਾ ਹੈ। कुआं बॉटम से लेके टॉप तक जा रहा है, हर पोर्शन में पानी की रसाई। अच्छा, पानी अब महल में कैसे डिस्ट्रीब्यूट करते हैं? यहाँ से वो जो नीचे उससे निकाला, इधर देखिए चैम्बर। अच्छा अच्छा अच्छा, पानी ठंडा कैसे पिया जाता है? आप जरा अंदर आए, इसको अब जरा हाथ लगाएं टैंक को। अब इसको जरा, इसके हवा आपको ठंडक महसूस हो रही है? हाँ हाँ ये पानी को ठंडा रखने वाला सीन है। वाह। तो ये साफ पानी के लिए करते थे? साफ पानी के लिए, पीने वाले? पीने के लिए। अच्छा, ये जो स्टाइल है ना वुड, ये दरवाज़ा तो वैसे आप जैसे मुगल स्टाइल में बना हुआ है, वैसे जो वुडवर्क वाला स्टाइल है वो तर्किश और मिक्स बाज़ातीनी है। उन्होंने यानी कि कई तहजीबों को मर्ज किया। हाँ, मिक्सिंग बहुत सारी। आप इधर आए, आपको एक और चीज़ दिखाता हूँ वुडवर्क में। ये चीज़ बनाना बड़ा नायाब काम है। ये फूल को इस तरीके से बनाना खिला कि एक तरह से खिला, एक तरह से बंद है। अध खिला, आँख खिला, कितना खूबसूरत काम और है। ये खिला हुआ है। हाँ, ये खिले हुए फूल है। तो ये देखिए वेल निकल रही है और पूरी वेल एक पीस में जाकर वहाँ गुलदस्ता बनाती है। आए इस साइड पे मैं आपको झरोखा की दिखाता हूँ कि खिड़की जैसे शायरी की गई है। अब इसको खोलने का दिखाना जैसे कि तितली ने पंख फैलाए हैं और जैसे फूल ने अपनी पत्तियां समेटी हैं। कमाल। ਨਾਜ਼ਰੀਨ, ਹੁਣ ਇਸ ਮਹਿਲ ਦੇ ਅਲਮੀਏ ਤੇ ਉਹਨਾਂ ਰਾਜ਼ਾਂ ਤੇ ਵੀ ਗੱਲ ਕਰ ਲਈਏ ਜਿਹਦਾ ਜ਼ਿਕਰ ਅਸੀਂ ਸ਼ੁਰੂ ਵਿੱਚ ਕੀਤਾ ਸੀ। ਇਹ ਇਮਾਰਤ ਯਾਨੀ ਉਮਰ ਹਯਾਤ ਮਹਿਲ ਸਿਰਫ ਇੱਕ ਸ਼ਾਨਦਾਰ ਇਮਾਰਤ ਹੀ ਨਹੀਂ, ਬਲਕਿ ਇੱਕ ਐਸੀ ਕਹਾਣੀ ਹੈ ਜਿਹਦੇ ਹਰ ਕੋਨੇ ਵਿੱਚ ਇੱਕ ਦਰਦਨਾਕ ਰਾਜ਼ ਦਫਨ ਹੈ। 1937 ਵਿੱਚ ਇਹਦੀ ਤਾਮੀਰ ਮੁਕੰਮਲ ਹੋਣ ਤੋਂ ਬਾਅਦ ਇਹਦੇ ਮਾਲਕ ਸ਼ੇਖ ਉਮਰ ਹਯਾਤ ਇੱਕ ਪੁਰਸਰਾਰ ਬਿਮਾਰੀ ਦਾ ਸ਼ਿਕਾਰ ਹੋ ਗਏ। ਇਹ ਬਿਮਾਰੀ ਉਹਨਾਂ ਦੀ ਜਾਨ ਲੈ ਗਈ। ਸ਼ੇਖ ਉਮਰ ਹਯਾਤ ਦੀ ਵਫਾਤ ਦੇ ਗਮ ਨੂੰ ਭੁਲਾਉਣ ਵਾਸਤੇ ਉਹਨਾਂ ਦੀ ਬੇਵਾ ਫਾਤਮਾ ਆਪਣੀ ਬੇਟੀ ਹਸੀਨਾ ਤੇ ਆਪਣੇ ਪੁੱਤਰ ਗੁਲਜ਼ਾਰ ਨੂੰ ਲੈ ਕੇ ਇਸ ਮਹੱਲ ਵਿੱਚ ਮੁੰਤਕਿਲ ਹੋ ਗਈਆਂ। ਕੁਝ ਦਿਨਾਂ ਬਾਅਦ ਉਹਨਾਂ ਦੀ ਧੀ ਹਸੀਨਾ ਅਚਾਨਕ ਤਪੇ ਦਿੱਖ ਦੀ ਮੁਹਲਕ ਬਿਮਾਰੀ ਦਾ ਸ਼ਿਕਾਰ ਹੋ ਗਈ। ਕੁਝ ਦਿਨ ਉਹਦਾ ਇਲਾਜ ਹੁੰਦਾ ਰਿਹਾ, ਮਗਰ ਉਹ ਸਿਹਤਯਾਬ ਨਾ ਹੋ ਸਕੀ ਤੇ ਉਹਦਾ ਇੰਤਕਾਲ ਹੋ ਗਿਆ। ਸ਼ੇਖ ਉਮਰ ਹਯਾਤ ਦੀ ਮੌਤ ਤੇ ਆਪਣੀ ਧੀ ਹਸੀਨਾ ਦੀ ਅਚਾਨਕ ਮੌਤ ਨੇ ਫਾਤਮਾ ਦੇ ਦਿਲ ਤੇ ਕਿਆਮਤ ਢਾ ਦਿੱਤੀ। ਉਮਰ ਹਯਾਤ ਮਹਲ ਜਿੱਥੇ ਕਦੀ ਕਹਿ ਕੇ ਗੂੰਜਦੇ ਸਨ, ਖੁਸ਼ੀਆਂ ਦਾ ਰਾਜ ਸੀ, ਹੁਣ ਇਹ ਖਾਮੋਸ਼ੀ ਦੇ ਬੋਝ ਥੱਲੇ ਸਿਸਕ ਰਿਹਾ ਸੀ। ਫਾਤਮਾ ਨੇ ਆਪਣੇ ਗਮ ਨੂੰ ਸੀਨੇ ਵਿੱਚ ਦਫਨ ਕਰ ਲਿਆ। ਬਿਲ ਆਖਰ ਫਾਤਮਾ ਨੇ ਫੈਸਲਾ ਕਰ ਲਿਆ ਕਿ ਉਹ ਆਪਣੇ ਸ਼ੌਹਰ ਦੀ ਯਾਦ ਨੂੰ ਜ਼ਿੰਦਾ ਰੱਖਣ ਵਾਸਤੇ ਮਹਲ ਫੇਰ ਆਬਾਦ ਕਰਨਗੀਆਂ। ਉਹਨਾਂ ਨੇ ਆਪਣੇ ਇਕਲੌਤੇ ਬੇਟੇ ਗੁਲਜ਼ਾਰ ਦੀ ਸ਼ਾਦੀ ਦਾ ਇਰਾਦਾ ਕਰ ਲਿਆ। ਨਾ ਸਿਰਫ ਇਰਾਦਾ, ਬਲਕਿ ਉਹਦਾ ਐਲਾਨ ਵੀ ਕਰ ਦਿੱਤਾ ਤੇ ਉਮਰ ਹਯਾਤ ਮਹਿਲ ਇੱਕ ਵਾਰੀ ਫੇਰ ਖੁਸ਼ੀਆਂ ਨਾਲ ਜਗਮਗਾ ਉੱਠਿਆ। ਗੁਲਜ਼ਾਰ ਦੀ ਸ਼ਾਦੀ ਦੇ ਤਕਰੀਬਾਤ ਕਿਸੇ ਸ਼ਾਹੀ ਜਸ਼ਨ ਤੋਂ ਘੱਟ ਨਹੀਂ ਸਨ। ਮਹਲ ਨੂੰ ਰੰਗ ਬਰੰਗੇ ਫੁੱਲਾਂ ਤੇ ਰੋਸ਼ਨੀਆਂ ਨਾਲ ਸਜਾਇਆ ਗਿਆ। ਪ੍ਰਾਹੁਣਿਆਂ ਵਾਸਤੇ ਲਜ਼ੀਲ ਤੇ ਵੰਨ-ਸਵੰਨੇ ਖਾਣਿਆਂ ਦਾ ਇੰਤਜ਼ਾਮ ਕੀਤਾ ਗਿਆ। ਜ਼ਾਤ-ਪਾਤ ਤੇ ਮਜ਼ਹਬ ਨੂੰ ਅੱਡ ਰੱਖਦੇ ਹੋਇਆਂ ਹਰ ਕਿਸਮ ਦੇ ਲੋਕਾਂ ਨੂੰ ਇੱਥੇ ਸੱਦਾ ਦਿੱਤਾ ਗਿਆ ਤੇ ਪ੍ਰਾਹੁਣਿਆਂ ਵਾਸਤੇ ਵੰਨ-ਸਵੰਨੇ ਤੇ ਲਜ਼ੀਜ਼ ਖਾਣਿਆਂ ਦਾ ਇੰਤਜ਼ਾਮ ਕੀਤਾ ਗਿਆ। ਮੌਸੀਕੀ ਤੇ ਰਕਸ ਦੀਆਂ ਮਹਿਫਲਾਂ ਨੇ ਮਾਹੌਲ ਨੂੰ ਪੁਰਲੁਤਫ ਬਣਾ ਦਿੱਤਾ। ਹਰ ਤਰਫ ਸ਼ਹਿਨਾਈਆਂ ਸਨ ਤੇ ਖੁਸ਼ੀ ਦਾ ਸਮਾਂ ਸੀ। ਸ਼ੇਖ ਗੁਲਜ਼ਾਰ ਦੀ ਸ਼ਾਦੀ ਦੀ ਤਕਰੀਬ ਚਨਿਓਟ ਦੀ ਤਾਰੀਖ ਵਿੱਚ ਇੱਕ ਵੱਡੀ ਤਕਰੀਬ ਦੇ ਤੌਰ ਤੇ ਯਾਦ ਰੱਖੀ ਗਈ ਹੈ। ਸ਼ਾਦੀ ਖੁਸ਼ੀਆਂ ਤੇ ਚਾਵਾਂ ਨਾਲ ਹੋ ਗਈ। ਅਗਲੇ ਦਿਨ ਵਲੀਮਾ ਸੀ। ਸ਼ੇਖ ਉਮਰ ਹਯਾਤ ਦਾ ਵਾਰਿਸ ਸ਼ੇਖ ਗੁਲਜ਼ਾਰ ਸਵੇਰੇ ਸਵੇਰੇ ਮਹਿਲ ਵਿੱਚ ਬਣੇ ਹਮਾਮ ਵਿੱਚ ਨਹਾਣ ਗਿਆ। ਕੁਝ ਦੇਰ ਤੱਕ ਉਹ ਹਮਾਮ ਤੋਂ ਬਾਹਰ ਨਾ ਆਇਆ ਤੇ ਉਹਦੀ ਵਾਲਦਾ ਫਾਤਮਾ ਤੇ ਰਿਸ਼ਤੇਦਾਰਾਂ ਨੂੰ ਪਰੇਸ਼ਾਨੀ ਲੱਗ ਗਈ। ਇਸ ਦੌਰਾਨ ਉਹਨਾਂ ਨੇ ਹਮਾਮ ਦਾ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਸਾਹਮਣੇ ਗੁਲਜ਼ਾਰ ਫਰਿਸ਼ਤੇ ਮੁਰਦਾ ਪਿਆ ਸੀ। ਦੂਸਰੇ ਪਾਸੇ ਹਮਾਮ ਵਿੱਚ ਗਰਮ ਪਾਣੀ ਦੀ ਫਰਾਹਮੀ ਵਾਸਤੇ ਕੋਇਲੇ ਦੀ ਅੰਗੀਠੀ ਜਲ ਰਹੀ ਸੀ।
ਇਹਦੀ ਵਜ੍ਹਾ ਨਾਲ ਹੀ ਹਮਾਮ ਕੋਇਲੇ ਦੇ ਧੂਏ ਵਿੱਚੋਂ ਨਿਕਲਣ ਵਾਲੀ ਗੈਸ ਕਾਰਬਨ ਮੋਨੋਆਕਸਾਈਡ ਨਾਲ ਭਰ ਗਿਆ। ਇਹਦੀ ਵਜ੍ਹਾ ਨਾਲ ਹੀ ਸ਼ੇਖ ਗੁਲਜ਼ਾਰ ਨਾਂਦਿਆਂ ਹੋਇਆਂ ਦਮ ਘੁੱਟ ਕੇ ਮਰ ਗਿਆ। ਡਾਕਟਰਾਂ ਨੇ ਇਸ ਗੱਲ ਦੀ ਤਸਦੀਕ ਕੀਤੀ ਕਿ ਗੁਲਜ਼ਾਰ ਦੀ ਮੌਤ ਨਾਂਦਿਆਂ ਹੋਇਆਂ ਦਮ ਘੁੱਟ ਜਾਣ ਨਾਲ ਹੋਈ ਹੈ। ਇਹਦੀ ਵਜ੍ਹਾ ਇਹ ਸੀ ਕਿ ਹਮਾਮ ਵਿੱਚ ਹਵਾ ਦੇ ਆਉਣ ਜਾਣ ਦਾ ਕੋਈ ਮੁਨਾਸਬ ਇੰਤਜ਼ਾਮ ਨਹੀਂ ਸੀ, ਜਿਸ ਕਰਕੇ ਕੋਲੇ ਤੋਂ ਬਣੀ ਹੋਈ ਭਾਪ ਤੇ ਗਰਮ ਪਾਣੀ ਨੇ ਆਕਸੀਜਨ ਦੀ ਕਮੀ ਪੈਦਾ ਕਰ ਦਿੱਤੀ, ਜਿਹਦੀ ਵਜ੍ਹਾ ਨਾਲ ਗੁਲਜ਼ਾਰ ਬੇਹੋਸ਼ ਹੋ ਗਿਆ ਤੇ ਦਮ ਘੁੱਟ ਜਾਣ ਨਾਲ ਉਹਦੀ ਰੂਹ ਇਸ ਦੁਨੀਆ ਤੋਂ ਪ੍ਰਵਾਸ ਕਰ ਗਈ। ਸ਼ੇਖ ਉਮਰ ਹਯਾਤ ਦੀ ਬੇਵਾ ਤੇ ਗੁਲਜ਼ਾਰ ਦੀ ਵਾਲਦਾ ਫਾਤਮਾ ਤੇ ਇੱਕ ਵਾਰੀ ਫੇਰ ਗਮ ਦੇ ਪਹਾੜ ਟੁੱਟ ਪਏ। ਹਾਏ, ਵਿਚਾਰੀ ਦੀ ਅੱਖਾਂ ਦੇ ਸਾਹਮਣੇ ਉਹਦਾ ਕੱਲਮ ਕੱਲਾ ਪੁੱਤਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਫਾਤਮਾ ਦੀ ਚੀਖਾਂ ਮਹਲ ਦੀਆਂ ਖਾਮੋਸ਼ ਦੀਵਾਰਾਂ ਨਾਲ ਟਕਰਾ ਕੇ ਗੂੰਜਦੀਆਂ ਰਹੀਆਂ ਤੇ ਉਹਦੇ ਅਥਰੂਆਂ ਨਾਲ ਉਮਰ ਹਯਾਤ ਮਹਲ ਦਾ ਫਰਸ਼ ਤਰ ਹੋ ਗਿਆ। ਇਹ ਮਹਲ ਜਿਹੜਾ ਇੱਕ ਦਿਨ ਪਹਿਲੇ ਖੁਸ਼ੀਆਂ ਦਾ ਗਹਿਵਾਰਾ ਸੀ, ਹੁਣ ਇੱਕ ਮਾਂ ਦੇ ਦਿਲ ਖਰਾਸ਼ ਗਮ ਦਾ ਨੋਹਾ ਬਣ ਗਿਆ। ਦੁੱਖਾਂ ਮਾਰੀ ਮਾਂ ਨੇ ਬੇਟੇ ਦਾ ਜਨਾਜ਼ਾ ਨਾ ਚੁੱਕਣ ਦਿੱਤਾ ਤੇ ਉਹਨੂੰ ਮਹਲ ਦੇ ਬਰਾਮਦੇ ਵਿੱਚ ਹੀ ਦਫਨ ਕਰ ਦਿੱਤਾ। ਆਖਿਆ ਜਾਂਦਾ ਹੈ ਕਿ ਬੇਟੇ ਦੀ ਅਚਾਨਕ ਮੌਤ ਤੋਂ ਬਾਅਦ ਫਾਤਮਾ ਦਾ ਜ਼ਿਹਨੀ ਤਵਾਜ਼ਨ ਵਿਗੜ ਗਿਆ। ਉਹ ਸਾਰਾ ਦਿਨ ਵੀਰਾਨ ਅੱਖਾਂ ਨਾਲ ਆਪਣੇ ਘਰ ਦੇ ਦਰੋ ਦੀਵਾਰ ਨੂੰ ਵੇਖਦੀ ਰਹਿੰਦੀ ਸੀ ਤੇ ਬੇਟੇ ਦੀ ਕਬਰ ਨੂੰ ਜੱਫੀਆਂ ਪਾ ਕੇ ਰੋਂਦੀ ਸੀ। ਸ਼ੇਖ ਉਮਰ ਹਯਾਤ ਦੀ ਬੇਵਾ ਤੇ ਸ਼ੇਖ ਗੁਲਜ਼ਾਰ ਦੀ ਵਾਲਦਾ ਫਾਤਮਾ ਆਪਣੇ ਸ਼ੌਹਰ ਤੇ ਧੀ ਦੀ ਮੌਤ ਤੋਂ ਪਹਿਲੇ ਹੀ ਅੱਧੀ ਹੋ ਚੁੱਕੀ ਸੀ ਤੇ ਫਿਰ ਆਪਣੇ ਲਾਡਲੇ ਤੇ ਕਲਮ ਕੱਲੇ ਬੇਟੇ ਦੀ ਮੌਤ ਤੋਂ ਬਾਅਦ ਤੇ ਉਹਦੇ ਦਿਲ ਵਿੱਚ ਜੀਣ ਦੀ ਖਾਹਿਸ਼ ਹੀ ਖਤਮ ਹੋ ਗਈ। ਉਹ ਇਹਨਾਂ ਗਮਾਂ ਨੂੰ 1 ਸਾਲ ਵੀ ਨਾ ਸਹਿ ਸਕੀ ਤੇ ਠੀਕ 1 ਵਰੇ ਬਾਅਦ ਉਹਦਾ ਵੀ ਇੰਤਕਾਲ ਹੋ ਗਿਆ। ਉਹਨਾਂ ਦੀ ਵਸੀਅਤ ਦੇ ਮੁਤਾਬਕ ਉਹਨਾਂ ਨੂੰ ਬੇਟੇ ਦੀ ਕਬਰ ਦੇ ਲਾਗੇ ਦਫਨ ਕਰ ਦਿੱਤਾ ਗਿਆ। ਇਹ ਸ਼ਾਨਦਾਰ ਮਹਲ ਹੁਣ ਉਸ ਮਾਂ ਪੁੱਤਰ ਦਾ ਕਬਰਿਸਤਾਨ ਹੈ, ਹਸਰਤਾਂ ਦਾ ਮਜ਼ਾਰ, ਦੁੱਖਾਂ ਦੀ ਕਹਾਣੀ। ਸ਼ੇਖ ਉਮਰ ਹਯਾਤ ਦੇ ਖਾਨਦਾਨ ਨਾਲ ਤਾਲੁਕ ਰੱਖਣ ਵਾਲੇ ਬਾਕੀ ਲੋਕ ਵੀ ਇਹ ਸੋਚ ਕੇ ਇੱਥੋਂ ਚਲੇ ਗਏ ਕਿ ਸ਼ੇਖ ਖਾਨਦਾਨ ਵਾਸਤੇ ਇੱਕ ਮਨਹੂਸ ਜਗ੍ਹਾ ਹੈ। ਇਹਦੇ ਬਾਅਦ ਸ਼ੇਖ ਖਾਨਦਾਨ ਦੇ ਮੁਲਾਜ਼ਮੀਨ ਤਕਰੀਬਨ 2 ਵਰੇ ਤੱਕ ਇੱਥੇ ਰਹੇ, ਲੇਕਿਨ ਫਿਰ ਉਹ ਵੀ ਹੌਲੀ-ਹੌਲੀ ਇਸ ਮਹਿਲ ਨੂੰ ਛੱਡ ਗਏ। ਉਹਨਾਂ ਤੋਂ ਬਾਅਦ ਮੁਕਾਮੀ ਲੋਕਾਂ ਤੇ ਜ਼ਿਲ੍ਹੀ ਇੰਤਜ਼ਾਮੀਆ ਨੇ ਇਸ ਮਹਿਲ ਨੂੰ ਯਤੀਮਖਾਨਾ ਬਣਾ ਦਿੱਤਾ। ਵਕਤ ਲੰਘਣ ਦੇ ਨਾਲ-ਨਾਲ ਇਮਾਰਤ ਦੀ ਖਸਤਾ ਹਾਲੀ ਦੀ ਵਜ੍ਹਾ ਨਾਲ ਬਿਲਾਖਰ ਯਤੀਮਖਾਨਾ ਵੀ ਦੂਸਰੀ ਜਗ੍ਹਾ ਵਿੱਚ ਮੁੰਤਕਿਲ ਕਰ ਦਿੱਤਾ ਗਿਆ। 90 ਦੀ ਦਹਾਈ ਵਿੱਚ ਚਨਿਓਟ ਦੀ ਜ਼ਿਲ੍ਹੀ ਇੰਤਜ਼ਾਮੀਆ ਤੇ ਖਾਸ ਤੌਰ ਤੇ ਡਾਕਟਰ ਅਮਜਦ ਸਾਕਿਬ ਨੇ ਸ਼ਾਨਦਾਰ ਇਮਾਰਤ ਦੀ ਬਹਾਲੀ ਤੇ ਇਹਨੂੰ ਕੰਮ ਲਿਆਉਣ ਵਾਸਤੇ ਬਹੁਤ ਚੰਗੇ ਇਕਦਾਮਾਤ ਕੀਤੇ। ਇਸ ਤੋਂ ਬਾਅਦ ਵਕਤ ਦੇ ਨਾਲ-ਨਾਲ ਇਹਦੇ ਵਿੱਚ ਕਾਫੀ ਬਿਹਤਰੀ ਲਿਆਂਦੀ ਗਈ। ਇੱਥੇ ਤਮੀਰ ਮੁਰੰਮਤ ਦਾ ਕੰਮ ਤੇ ਹੁਣ ਵੀ ਜਾਰੀ ਉਸਾਰੀ ਹੈ। ਅੱਜ ਕੱਲ੍ਹ ਇਹ ਇਮਾਰਤ ਇੱਕ ਲਾਇਬ੍ਰੇਰੀ ਦੇ ਤੌਰ ਤੇ ਇਸਤੇਮਾਲ ਹੋ ਰਹੀ ਹੈ। ਨਾਜ਼ਰੀਨ, ਉਮਰ ਹਯਾਤ ਮਹਿਲ ਸਿਰਫ ਇੱਟਾਂ ਤੇ ਲੱਕੜੀ ਦਾ ਢਾਂਚਾ ਨਹੀਂ, ਬਲਕਿ ਇਹ ਮਹਿਲ ਇੱਕ ਐਸਾ ਆਇਨਾ ਹੈ ਜਿਹਦੇ ਵਿੱਚ ਅਸੀਂ ਆਪਣੀ ਬੇਬਸੀ ਦਾ ਪਰਛਾਵਾਂ ਵੇਖ ਸਕਦੇ ਹਾਂ। ਇਹ ਮਹਿਲ ਜਿੱਥੇ ਕਦੀ ਕਹਿਕੇ ਗੂੰਜਦੇ ਸਨ, ਹੁਣ ਇੱਥੇ ਖਾਮੋਸ਼ੀ ਦਾ ਰਾਜ ਹੈ। ਜਿੱਥੇ ਕਦੀ ਖੁਸ਼ੀਆਂ ਦੇ ਦੀਵੇ ਬਲਦੇ ਸਨ, ਹੁਣ ਇੱਥੇ ਉਦਾਸੀ ਦੇ ਪਰਛਾਵੇਂ ਨੱਚਦੇ ਨੇ। ਇਹ ਮਹਿਲ ਇਸ ਹਕੀਕਤ ਤੇ ਵੀ ਚਾਨਣ ਪਾਉਂਦਾ ਹੈ ਕਿ ਜ਼ਿੰਦਗੀ ਦੀਆਂ ਰਾਨਾਈਆਂ ਤੇ ਖੂਬਸੂਰਤੀਆਂ ਆਰਜ਼ੀ ਨੇ ਤੇ ਵੇਲੇ ਦਾ ਤੇਜ਼ ਪਈਆ ਕਿਸੇ ਵੇਲੇ ਵੀ ਇਹਨਾਂ ਨੂੰ ਕੁਚਲ ਕੇ ਅੱਗੇ ਜਾ ਸਕਦਾ ਹੈ। ਖੁਦਾਏ ਸੁਖਨ ਮੀਰ ਨੇ ਸ਼ਾਇਦ ਇਹਨਾਂ ਗੱਲਾਂ ਦੇ ਬਾਰੇ ਚ ਹੀ ਕਿਹਾ ਸੀ, आफाक की मंजिल से गया कौन सलामत, असबाब लुटा राह में यहाँ हर सफरी का। लेकिन इन्हां सब तलख हकीकतां दे बावजूद उमर हयात महल अज भी सिर चुक के खड़ा है। एक अजिही उम्मीद दी किरण है जिहड़ी सानू दसदी है कि हालात भावें किन्ने औखे होण, हिम्मत ते हौसले नाल हर मुश्किल ते काबू पाया जा सकता है। इस महल तो सानू ये सबक भी मिलता है कि सानू अपना माजी नहीं भुलना चाहिए, बल्कि ਇਹਦੇ ਤੋਂ ਸਬਕ ਸਿੱਖ ਕੇ ਆਉਣ ਵਾਲੇ ਵੇਲੇ ਨੂੰ ਸਵਾਰਨਾ ਚਾਹੀਦਾ ਹੈ। ਹੁਣ ਸਾਡੀ ਟੀਮ ਅਨਮੋਲ ਪੰਜਾਬੀ ਉਮਰ ਹਯਾਤ ਮਹਿਲ ਤੋਂ ਰਵਾਨਾ ਹੋ ਰਹੀ ਹੈ। ਦਰਸ਼ਕੋ, ਉਮਰ ਹਯਾਤ ਮਹਿਲ ਸਿਰਫ ਚਨਿਓਟ ਹੀ ਨਹੀਂ, ਬਲਕਿ ਪੂਰੇ ਪਾਕਿਸਤਾਨ ਵਾਸਤੇ ਫਨੇ ਤਾਮੀਰ ਦਾ ਇੱਕ ਕੀਮਤੀ ਵਿਰਸਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਆਪਣੇ ਖਿਆਲਾਂ ਦਾ ਇਜ਼ਹਾਰ ਕਮੈਂਟਸ ਵਿੱਚ ਜ਼ਰੂਰ ਕਰਿਆ ਜੇ। ਅਗਲੀ ਅਨਮੋਲ ਪੰਜਾਬੀ ਵੀਡੀਓ ਵਿੱਚ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ। अपना बहुत सारा ध्यान रखिया जे। रब रखा।